मुछते वट अख विच रोब बंदा सियाणा लगे तो समझ लवो वह हल्का दखादाई बब्बर शेर। जी हाँ, मुछते वट ते अख विच रोब हल्का दखा दे MLA सरदार मनप्रीत सिंह याली जी दे उत्ते ही लाइना बिल्कुल सही ढुकदियां ने। आओ आपां हल्का दखा दे पिंड चंगणा तो मनप्रीत सिंह याली दे सपोर्टर सरदार मनजीत सिंह जी दे नाल गलबात करदे आ कि की कारण रहा कि हल्का दखा दे वासियां ने सरदार मनप्रीत सिंह याली नूं प्यार दे के तकड़ी नूं इन्ना भारी कर दिता कि देखा जाए तो हल्का दखा दे विच झाड़ू और कांग्रेस ये दोनों ही तिल्ला तिल्ला हो गए। आओ गलबात करिए सरदार मनजीत सिंह जी दे नाल। मनजीत जी आप गलबात शुरू करिए, उस तो पहला आप आपस में फतेह की सांझ बुला लीए। वाहिगुरू जी का खालसा वाहिगुरू जी की फतेह। मनजीत जी थोड़े माता जी बीबी शिंदर कौर जी थोड़े पिंड चंगणा तो पहला सरपंच रह चुके ने पिछली टर्म के उन्होंने संबंध में गलबात बाद चो करांगे। पहला आप गल करिए उस शख्स के बारे जिसकी मुछ दे उत्ते वट रहिंदा ते अखां दे विच रोब रहिंदा ते सरदार मनप्रीत सिंह याली हल्का दाखा दे वसनीकां दे दिल दे विच जिस तरह उन्होंने पक्का ही अपना घर कर लिया। ये लाओ भी समिंट दे नाल नहीं, पक्का ही लोहे दे नाल ही चार दीवारियां करके वसनीकां दे दिल च घर हो गया। की कारण है कि मनप्रीत सिंह याली दी हल्का दाखा दे विच पकड़ इन्नी मजबूत कि संदीप संधु का भी जादू नहीं चलिया? ये तो एक जी साबित हो चुका है 117 सीटां दे विचों मालवे दे विचों कल्ले मनप्रीत सिंह याली जो लोगों नाल इन्हां दा प्यार आ सहचार आ सत्कार आ ये उस लोगों की देन है जी। उन्हां दे चंगे काम कीतिआं नूं हल्के दे विच होर भी बहुत खड़े सीगे पर इन्हां दे काम चंगे कीते करके लोगों ने इन्हां नूं प्यार बख्शिआ। जेकर गल करिए सरदार मनप्रीत सिंह याली जी दी मुछ दे वट दा तो यह वट जेकर देखा जाए तो हदाखा के वसनीकों ने इसनों एज इट इज ही इस मुछ का जोड़ा माण है वो रख्या। तो सरदार मनप्रीत सिंह याली जी के संबंध के दाखा ही नहीं पंजाब दे विच जो गल होंगी है तो दाखा के वसनीक तो प्यार देंदे ही देंदे ने। पंजाब दे विच भी मनप्रीत सिंह याली जी की एक जी पहचान है वह वक्री है, इन्हें तुसी कित्थे देखदे हो? इहदा जी एक पिछे हुई सी जिमनी चोण हुई सी एक वो जिमनी चोन दे विच इन्होंने मौजूदा सरकार नू खास मुख्यमंत्री का जिहड़ा सलाहकार सीगा उहनू हरा के साबित करता सीगा कि पिछले समय दे विच सुनने च नहीं आया सीगा भी इस तरह का कोई सरकार दे होण दे बावजूद भी मतलब दूसरा बंदा कोई सीट कढ जावे। एक इन्होंने रिकॉर्ड कायम किया सीगा इस करके ही कि लोगों के जो उन्हां दा विचरदे आ जो नेड़ेओ हो के विचरदे आ वो हर पिंड दे विच हर नगर दे विच शहर दे विच सारे वो दुख सुख दे विच आप हामी हुंदे आ जी। गल करिए तुहाडे पिंड चंगणा दी तां पिंड चंगणा दे तुहाडे माता जी बीबी शिंदर कौल जी पहलां सरपंच रह चुके ने ते हुण दी जेकर आपां गल करिए तां हुण दे कार्यकाल दे विच जो बीबी जी तुहाडे पिंड दे सरपंच सी उह स्वर्गवास हो चुके ने पर इस समय पिंड चंगणा दे जिहड़े वसनीक ने उहनां दीआं इन्नी ज़्यादा समस्यावां ने तो उन्होंने संबंध के सरदार मनप्रीत सिंह याली जी को जानकारी है? उहदे विच जी इस तरह हैगी आ जदों ये सरपंच बनाए गए सीगे नगर ने एक फैसला किया सीगा संमति दे नाल सरपंच माता दविंदर कौर जी बनाए गए सन। अचानक उन्हां दी मौत होण कारण कम रुक गया जी। उस तो उपरंत मैं तो यह कहूँगा भी सियाणप नूं नहीं वरत्या गया कि वह सियाण इत्थे सियाणप दी लोड़ सीगी जिहड़े नगर दे विच मोहपुर बंदे सीगे उन्हां दी राय लै के मैंबरां दे विचों जिहड़ा योग समझ जांदा सीगा उस नूं सरपंची दा अहुदा दे के जिहड़े आउण वाले समें जिहड़े कम सीगे किसी दे सैन सीगे किसी दा होर कम सीगा उहनूं चालू रख्या जा सकदा सीगा जी। पर इस तरह मनजीत जी जदों साडी सिटी लाइव दी टीम बीबी जी दे कार्यकाल दे दौरान जदों तक बीबी जी सी दुनिया विच जिन्ने भी समें दे विच साडी टीम इत्थे पहुंची है तो बीबी जी टीम के रूबरू नहीं होए। जो गलबात की गई मैंबर पंचायत ना तो वह कहें कि बीबी जी बहुत बजुर्ग ने तो लोगों का कहना यह भी कि बीबी जी के बेटा जो आउट ऑफ इंडिया रेंदे ने वह बीबी जी की पंचायत नू देख रहे हैं पर जो भी सिटी लाइव की टीम ने गलबात करनी चाही तो वह अपने मैंबर पंचायतों सामने कर देंगे सी। तुसी भी तुहाडे माता जी भी शिंदर कौर जी सरपंच रह चुके ने तुहाडे पिंडों ते तुसी वह पिंड की सारी बागडोर देखते सी तुहानू जो पिंड वाले नू पता सी कि बीबी जी के पुत्र इत्थे नहीं रहिंदे फिर भी पिंड वाले ने किस तरह इन्ना वड्डा फैसला लिया?
इन्हां दी एक विश्वास बहुत वड्डी गल हुंदी आ। ये जदों इलेक्शन तो पहलों ये नगर का सारे का इकट्ठ होया सीगा जी, उस इकट्ठ दे विच माता दे सपुत्र ने जिहड़ा बाहर रह रहा इंग्लैंड दे विच, उन्हें ये वादा किया सीगा भी मैं इत्थे रहूँगा, इत्थे रह के मैं लोगों की सेवा करनी चाहुंदा वा। पर कि सारा ही इस गलों सारी गलों उल्ट हुई ने। वो एक सिर्फ जिवें उन्हां दे मन दे विच सीगा भी असीं सरपंची जो दौर चलिया सी भी सरपंची दा है सीगा भी सानूं सरपंची मिलनी चाहीदी आ जी, एक चाह पूरा करने वाली गल सीगी, लोगों के कम्मां नूं नहीं देखिया गया जी। इत्थे जेकर आपां गल करिए पिंड चंगणा दे वसनीकां दी सोच दी, तां की सरपंची इक शौक पूरा करन दे लई है कि बीबी जी दे बेटे नूं इह नहीं सी पता कि सरपंची ओह जिम्मेवारी है जिसनूं निभाण दे लिए दिन रात इक करनी पैंदी है। ਉਹੀ ਹੈ ਨਾ ਜੀ, ਇਹ ਜਾਣਕਾਰ ਹੋਣ ਦੇ ਬਾਵਜੂਦ ਵੀ ਸਾਨੂੰ ਪਤਾ ਸੀਗਾ ਵੀ ਨਗਰ ਦੀਆਂ ਡਵਾਂਡਾਂ ਨੇ, ਇਹ ਕੁਛ ਉਹਨੂੰ ਦੱਸਿਆ ਗਿਆ ਸੀਗਾ ਵੀ ਨਗਰ ਦੇ ਵਿੱਚ ਰਹਿ ਕੇ ਇਕੱਲੀ ਮਾਤਾ ਜੀ ਕੁਛ ਨਹੀਂ ਕਰ ਸਕਦੀ ਹੈਗੀ, ਜੋ ਬੰਦੇ ਨੇ ਕੰਮ ਕਰਨੇ ਆ ਉਹ ਨਹੀਂ ਕਰਨੇ ਬੰਦੇ ਨੇ ਕੰਮ ਕਰਨੇ ਆ। ਇਸ ਗੱਲਾਂ ਹੋਣ ਦੇ ਬਾਵਜੂਦ ਵੀ ਉਸ ਬੰਦੇ ਨੇ ਇਸ ਚੀਜ਼ ਨੂੰ ਗੌਰ ਕਰ ਦਿੱਤਾ। ਪਰ ਜਿਹੜੇ ਸਾਡੇ ਮੋਹਤਵਾਰ ਸੱਜਣ ਸੀਗੇ ਜਿਹੜੇ ਅੱਜ ਵੀ ਗੱਲਾਂ ਚੱਲਦੀਆਂ ਨੇ, ਉਹ ਇਸ ਗੱਲ ਨੂੰ ਕਹਿ ਰਹੇ ਆ ਵੀ ਜਦੋਂ ਮਾਤਾ ਜੀ ਦੀ ਡੈਥ ਹੋ ਗਈ ਸੀਗੀ ਉਸ ਤੋਂ ਜਦ ਸੰਮਤੀ ਨਾਲ ਨਗਰ ਉਸ ਨੂੰ ਸਰਪੰਚ ਚੁਣ ਸਕਦਾ ਮਾਤਾ ਨੂੰ ਚੁਣ ਸਕਦਾ ਸੀਗਾ, ਬਹੁਤ ਮਾੜਾ ਹੋਇਆ ਮਾਤਾ ਜੀ ਨਹੀਂ ਰਹੇ ਅਤੇ ਉਸ ਤੋਂ ਬਾਅਦ ਫਿਰ ਜਿਹੜਾ ਸੀਗਾ ਇਹ ਉਹਨਾਂ ਮੋਟਵਾਰ ਬੰਦਿਆਂ ਦੇ ਵਿੱਚ ਗੱਲ ਲਿਆਉਂਦੀ ਜਾਂਦੀ, ਉਹ ਬੰਦਿਆਂ ਦੀ ਰਾਏ ਲਈ ਜਾਂਦੀ, ਉਹਨਾਂ ਰਾਏ ਦੇ ਮੁਤਾਬਕ ਹੀ ਸਰਪੰਚ ਚੁਣਿਆ ਜਾਣਾ ਸੀਗਾ ਜੀ, ਗੱਲ ਕੋਈ ਖਾਸ ਨਹੀਂ ਸੀਗੀ ਇਹ। ਹਲਕਾ ਦਾਖਾ ਨੂੰ MLA ਮਿਲੇ ਨੇ ਸਰਦਾਰ ਮਨਪ੍ਰੀਤ ਸਿੰਘ ਯਾਲੀ ਜੀ, ਔਰ ਪਿੰਡ ਚੰਗਣਾ ਦੀ ਜੇਕਰ ਗੱਲ ਕਰੀਏ ਇਸ ਵਕਤ ਪਿੰਡ ਚੰਗਣਾ ਪੰਚਾਇਤ ਦੇ ਤੌਰ ਦੇ ਉੱਤੇ ਕਿਉਂਕਿ ਸਰਪੰਚ ਹੈ ਨਹੀਂ ਤਾਂ ਇਸ ਸਮੇਂ ਦੇਖਿਆ ਜਾਵੇ ਤਾਂ ਬਿਲਕੁਲ ਹੀ ਇੱਥੋਂ ਦੇ ਵਸਨੀਕ ਨਿਰਾਸ਼ ਨੇ, ਕਿਉਂਕਿ ਪਿੰਡ ਵਾਲਿਆਂ ਨੇ ਸਾਨੂੰ ਇੱਕ ਜਾਣਕਾਰੀ ਦਿੱਤੀ, ਕਹਿੰਦੇ ਜਦੋਂ ਵੀ ਕਿਸੇ ਪੇਪਰ ਦੇ ਉੱਤੇ ਸਟੈਂਪ ਲਗਵਾ ਕੇ ਪੰਚਾਇਤ ਦੇ ਕਾਗਜ਼ਾਂ 'ਤੇ ਸਾਈਨ ਦੀ ਜ਼ਰੂਰਤ ਹੁੰਦੀ ਹੈ ਤਾਂ ਉਹਨਾਂ ਨੂੰ MLA ਦੇ ਦਫ਼ਤਰ ਜੋ ਪਿੰਡ ਚੰਗਣਾ ਤੋਂ ਕਰੀਬ 8 ਤੋਂ 10 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਪਹੁੰਚਣਾ ਪੈਂਦਾ ਹੈ, ਇਹਦੇ ਬਾਰੇ ਕੀ ਸੋਚਿਆ ਹੋਇਆ? ਬਿਲਕੁਲ ਜੀ, ਇਹ ਬੜੇ ਦੁੱਖ ਦੀ ਗੱਲ, ਦੁੱਖ ਨਾਲ ਕਹਿਣਾ ਪੈਂਦਾ ਵਾ ਵੀ ਅਸੀਂ ਸੂਝਵਾਨ ਹੋਣ ਦੇ ਨਾਤੇ ਵੀ ਅਸੀਂ ਇਸ ਚੀਜ਼ ਨੂੰ ਇਨਗੌਰ ਕਰੀ ਫਿਰਦੇ ਹਾਂ ਕਿ ਖੁਦ ਮੈਂ ਕਈਆਂ ਦੇ ਸਾਈਨ ਕਰਵਾਇਆ MLA ਸਾਹਿਬ ਨੂੰ ਕਹਿ ਕੇ ਵੀ ਇੱਥੋਂ ਭੇਜਣੇ ਜਾ ਕੇ ਉਹਨਾਂ ਨੂੰ ਕਹਿਣਾ, ਬੇਨਤੀ ਕਰਨੀ ਵੀ ਸਾਡੇ ਨਗਰ ਦੇ ਵਿੱਚ ਇਸ ਤਰ੍ਹਾਂ ਕਰਕੇ ਹਾਲਾਤ ਨੇ, ਉਹਨਾਂ ਨੂੰ ਵੀ ਕਿਹਾ ਸੀਗਾ ਵੀ ਸਾਡੇ ਤੁਸੀਂ ਕੋਸ਼ਿਸ਼ ਕਰੋ ਜੇ ਸਾਡੇ ਕੋਈ ਹਾਲਾਤ ਸੁਧਰ ਜਾਣ। ਪਰ ਉਹਦੇ ਵਿੱਚ ਜਿਹੜਾ ਆਸ ਵਿੱਚ ਹੀ ਇੱਕ ਪਾਸੇ 3 ਮੈਂਬਰ ਆ ਜੀ, ਇੱਕ ਪਾਸੇ ਕਿ 2 ਮੈਂਬਰ ਆ ਜੀ, ਉਹ ਜਿਹੜੇ 2 ਮੈਂਬਰ ਸੀਗੇ ਉਹ ਕੋਸ਼ਿਸ਼ ਕਰਦੇ ਆ ਵੀ ਸਾਨੂੰ ਸਰਪੰਚੀ ਮਿਲਣੀ ਚਾਹੀਦੀ ਆ, ਜਿਹੜੇ 3 ਮੈਂਬਰ ਹੈਗੇ ਆ ਉਹ ਕਹਿੰਦੇ ਸਾਨੂੰ ਮਿਲਣੀ ਚਾਹੀਦੀ ਆ। ਪਰ ਮੈਂ ਇਹ ਸਰਕਾਰ ਨੂੰ ਬੇਨਤੀ ਵੀ ਕਰੂੰਗਾ ਇਸ ਗੱਲ ਦੀ ਵੀ ਜਿਹੜਾ ਇਹ ਹੈਗਾ ਵਾ ਜਲਦ ਤੋਂ ਜਲਦ ਤੁਰੰਤ ਜਿੰਨੀ ਛੇਤੀ ਹੋ ਸਕੇ ਜੋ ਬਣਦਾ ਹੱਕ ਹੈ ਮੈਂਬਰਾਂ ਦਾ ਉਹਨਾਂ ਨੂੰ ਦਿੱਤਾ ਜਾਵੇ ਕਿ ਜਿਹੜਾ 1-1.5 ਸਾਲ ਜੋ ਸਮਾਂ ਰਹਿੰਦਾ ਵਾ ਉਸ ਨੂੰ ਸਮੇਂ ਨੂੰ ਚੰਗੀ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਚੰਗੀ ਤਰ੍ਹਾਂ ਇਸ ਨੂੰ ਨਗਰ ਦੇ ਕੰਮ ਕੀਤੇ ਜਾਣ। ਅਤੇ ਤੁਹਾਡੇ ਪਿੰਡ ਵਿੱਚ ਇੱਕ ਹੋਰ ਜਾਣਕਾਰੀ ਮਿਲੀ ਹੈ, ਕਹਿੰਦੇ ਇੱਥੋਂ ਦੇ ਜਿਹੜੇ ਮੈਂਬਰ ਪੰਚਾਇਤ ਨੇ ਜਿਸ ਹਿਸਾਬ ਨਾਲ ਉਹਨਾਂ ਨੂੰ ਵਰਕ ਕਰਨਾ ਚਾਹੀਦਾ ਸੀ ਉਹਨਾਂ ਨੇ ਵਰਕ ਨਹੀਂ ਕਰਿਆ, ਜਿੱਥੇ ਜਿੱਥੇ ਇੰਟਰਲੋਕ ਟਾਈਲਾਂ ਲੱਗਣੀਆਂ ਚਾਹੀਦੀਆਂ ਸੀ ਨਹੀਂ ਲਗਾਈਆਂ ਗਈਆਂ, ਜਿੱਥੇ ਲੋਕਾਂ ਦੇ ਘਰਾਂ ਨੂੰ ਦੇਖਿਆ ਜਾਣਾ ਚਾਹੀਦਾ ਸੀ ਕਿ ਪਾਣੀ ਅੰਦਰ ਨਾ ਵੜੇ ਉਹ ਘਰ ਨੀਵੇਂ ਕੀਤੇ ਗਏ ਨੇ, ਇਹ ਕਿੰਨਾ ਕੁ ਸੱਚ ਹੈ? ਇਹ ਵੀ ਸੁਣਨ ਦੇ ਵਿੱਚ ਆਇਆ ਸੀਗਾ ਜੀ, ਇਹ ਨਾ ਜਦੋਂ ਉਹਨਾਂ ਨੇ ਇਹ ਚੀਜ਼ ਤਾਂ ਸੋਚੀ ਨਾ ਹੈਗੀ ਵੀ ਅਸੀਂ ਜਦ ਸੰਮਤੀ ਨਾਲ ਸਰਪੰਚ ਬਣ ਜਾਂਦਾ ਵਾ ਮੁਖੀ ਬਣ ਗਿਆ ਪਿੰਡ ਦਾ ਉਹਨੂੰ ਸਾਰੇ ਇੱਕੋ ਜਿਹੇ ਹੋਣੇ ਪੱਧਰ ਦਿਖਣੇ ਚਾਹੀਦੇ ਆ ਜੀ। ਇਹ ਉਹਨਾਂ ਨੇ ਜੋ ਇਹ ਹਰਕਤ ਕੀਤੀ ਹੈ ਜਾਣ ਬੁੱਝ ਕੇ ਕੀਤੀ ਹੈ ਜੀ, ਇਹ ਅਸੀਂ ਵੀ ਦੇਖਿਆ ਜਾ ਕੇ ਵੀ ਉਹ ਸ਼ਰਿਆਮ ਪਤਾ ਲੱਗਦਾ ਵਾ ਵੀ ਇੱਕ ਪਾਸੇ ਸੜਕ ਉੱਚੀ ਕਰਤੀ ਆਪਦੇ ਜਿਹੜੇ ਬੰਦੇ ਸੀਗੇ ਦੂਜੇ ਪਾਸੇ ਨੀਵੀਂ ਕਰਤੀ, ਕਿੱਡੀ ਕੁ ਵਧੀਆ ਗੱਲ ਨਹੀਂ ਹੈਗੀ ਜੀ ਇਹ ਆਉਣ ਵਾਲੇ ਸਮੇਂ, ਚਲੋ ਠੀਕ ਤਾਂ ਹੋਜੂਗੀ ਪਰ ਇਹ ਮਾੜੀ ਗੱਲ ਆ। ਇੱਥੋਂ ਹੀ ਇਹ ਸਾਬਤ ਹੁੰਦੀਆਂ ਨੇ ਗੱਲਾਂ ਵੀ ਇਹ ਸਰਪੰਚੀ ਲੈਣ ਦੇ ਚਲਾਉਣ ਦੇ ਲਾਇਕ ਨਹੀਂ ਸੀਗੇ ਜੀ ਇਹ। ਜੇਕਰ ਆਪਾਂ ਗੱਲ ਕਰੀਏ ਬੀਬੀ ਸ਼ਿੰਦਰ ਕੌਰ ਜੀ ਦੇ ਕਾਰਜਕਾਲ ਦੀ ਤਾਂ ਤੁਸੀਂ ਇਹ ਚਾਨਣਾ ਪਾਓ, ਕਿਉਂਕਿ 2017 ਦੀ ਜੇਕਰ ਗੱਲ ਕਰੀਏ ਤਾਂ ਬਾਦਲ ਸਾਹਿਬ ਨੇ 2017 'ਚ ਪਿੰਡਾਂ ਨੂੰ ਵਿਕਾਸ ਕੰਮਾਂ ਲਈ ਪੈਸੇ ਦਿੱਤੇ ਨਹੀਂ ਸੀ। ਮੇਰਾ ਇਹੀ ਸ਼ਬਦ ਹਰ ਵੀਡੀਓ ਦੇ ਵਿੱਚ ਹੁੰਦਾ ਕਿਉਂਕਿ ਇਹ ਗੱਲ ਸੱਚ ਹੈ। 2017 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ ਪਾਰਟੀ ਨੇ ਪਿੰਡਾਂ ਦੀਆਂ ਪੰਚਾਇਤਾਂ ਦੇ ਲਈ ਪੈਸੇ ਦਿੱਤੇ ਨਹੀਂ ਸੀ, ਸੁੱਟੇ ਸੀ। ਅਤੇ ਤੁਹਾਡੇ ਪਿੰਡ ਚੰਗਣਾ ਦੇ ਵਿੱਚ ਬੀਬੀ ਸ਼ਿੰਦਰ ਕੌਰ ਜੀ ਦੀ ਝੋਲੀ ਦੇ ਵਿੱਚ ਪੰਚਾਇਤ ਦੇ ਖਾਤੇ ਦੇ ਵਿੱਚ ਕਿੰਨੀ ਰਕਮ ਬਾਦਲ ਜੀ ਨੇ ਦਿੱਤੀ ਔਰ ਤੁਸੀਂ ਪਿੰਡ ਦੇ ਕਿਹੜੇ ਕਿਹੜੇ ਕੰਮ 'ਤੇ ਲਗਾਈ ਔਰ ਮੌਜੂਦਾ ਪੰਚਾਇਤ ਨੇ ਜਦੋਂ ਕਾਰਜਪਾਲ ਸਾਂਭਿਆ ਤਾਂ ਕਿੰਨਾ ਪੈਸਾ ਇਹਨਾਂ ਦੇ ਖਾਤੇ ਵਿੱਚ ਛੱਡਿਆ? ਇਹਦੇ ਵਿੱਚ ਸੀਗਾ ਜੀ ਕੁਛ ਟੈਂਕੀ ਬਣੀ ਸੀਗੀ ਸਾਡੇ ਸਮੇਂ ਪਹਿਲੇ ਟਾਈਮ ਅਨੁਸਾਰ ਸੀ, ਅਸੀਂ ਇਹੋ ਜਿਹੜੀ ਪਾਣੀ ਵਾਲੀ ਟੈਂਕੀ ਸੀਗੀ ਕੁਛ ਜਿਹੜੀ ਨਵੀਂ ਆਬਾਦੀ ਸੀਗੀ ਸਪਲਾਈ ਪਾਉਣ ਵਾਲੀ ਸੀਗੀ ਉੱਥੇ ਸਪਲਾਈ ਪਾਈ ਗਈ, ਉੱਥੇ ਨਾਲੀਆਂ ਦੀ ਕਮੀ ਸੀਗੀ ਕੱਚੇ ਰਸਤੇ ਸੀਗੇ ਪਹਿਲਾਂ ਨਾਲੀਆਂ ਪਾਈਆਂ ਗਈਆਂ ਫਿਰ ਉੱਥੇ ਇੱਟਾਂ ਲਾ ਕੇ ਉਹਨੂੰ ਮਤਲਬ ਵਧੀਆ ਬਣਾਇਆ ਗਿਆ ਜੀ।
पानी चालू किया गया जिथे रहिंदा सीवरेज सीगा ਉਹ ਕੀਤਾ ਸਾਡੇ ਗਰਾਊਂਡ ਵਾਸਤੇ ਜਗ੍ਹਾ ਬਿਲਕੁਲ ਹੈ ਨਹੀਂ ਸੀਗੀ ਜੀ ਅਸੀਂ ਇੱਕ ਕਿਸਮ ਦਾ ਜੰਗਲ ਕਹਿ ਸਕਦੇ ਹਾਂ ਅਸੀਂ ਉਹ ਸੀਗਾ ਬਹੁਤ ਜ਼ਿਆਦਾ ਦਰਖਤ ਖੜ੍ਹਾ ਸੀਗਾ ਅਸੀਂ ਮਨਜ਼ੂਰੀ ਲੈ ਕੇ ਉਹ ਦਰਖਤ ਪੱਟ ਕੇ ਉੱਥੇ ਅਸੀਂ ਛੱਪਣ ਨੂੰ ਇੱਕ ਪਾਸੇ ਕਰਕੇ ਅਸੀਂ ਉਹ ਗਰਾਊਂਡ ਦੀ ਜਗ੍ਹਾ ਕੱਢੀ ਜਿਹੜੀ ਸਾਨੂੰ ਬਾਦਲ ਸਰਕਾਰ ਨੇ ਗ੍ਰਾਂਟਾਂ ਦਿੱਤੀਆਂ ਨੇ ਉਹਦੇ ਵਿੱਚ ਅਸੀਂ ਜਿਮ ਵਾਲਾ ਕਮਰਾ ਹੋ ਗਿਆ ਗਰਾਊਂਡ ਹੋ ਗਈ ਚਾਰ ਦੀਵਾਰੀ ਹੋ ਗਈ ਜਿਹੜੀ ਸਾਡੇ ਉੱਥੇ ਕੀਤੀ ਗਈ ਆ ਇੰਟਰਲੋਕ ਲਾ ਕੇ ਸਾਈਡਾਂ 'ਤੇ ਫੁੱਟਪਾਥ ਬਣਾਇਆ ਗਿਆ ਵਾ ਵਾਲੀਬਾਲ ਗਰਾਊਂਡ ਬਣਾਈ ਗਈ ਆ ਇੱਕ ਸਾਡੇ 47 ਤੋਂ ਲੈ ਕੇ ਜਿਹੜੇ ਪਹਿਲਾਂ ਦੇ ਸਨ 47 ਤੋਂ ਪਹਿਲਾਂ ਦੇ ਜਿਹੜੇ ਬਜ਼ੁਰਗ ਰਹਿੰਦੇ ਸੀਗੇ ਇੱਥੇ ਪਿੰਡ ਦੇ ਵਸਨੀਕ ਕਾਫੀ ਘਰ ਤਕਰੀਬਨ 12-13 ਘਰ ਹੋਣਗੇ ਜੀ ਉਹ ਉਹਨਾਂ ਦਾ ਜੋ ਸ਼ਮਸ਼ਾਨ ਘਾਟ ਸੀਗਾ ਉਹ ਇੱਕ ਕਿਸਮ ਦਾ ਟਿੱਬਾ ਹੀ ਸੀਗਾ ਜੀ ਇੱਕ ਉੱਥੇ ਉਸ ਨੂੰ ਨਵੇਂ ਤੌਰ 'ਤੇ ਬਣਾਇਆ ਗਿਆ ਜੀ ਉਹਦਾ ਸ਼ੈੱਡ ਬਣਾਇਆ ਗਿਆ ਚਾਰ ਦੀਵਾਰੀ ਕੀਤੀ ਗਈ ਫਰਸ਼ ਲਾਇਆ ਗਿਆ ਉਹ ਵੀ ਕੰਮ ਕੀਤੇ ਗਏ ਕੋਸ਼ਿਸ਼ ਕੀਤੀ ਆ ਵੱਧ ਵੱਧ ਕਰਨ ਦੀ ਜ਼ਿਆਦਾ ਸਾਡੀ ਸੋਚ ਇਹ ਰਹੀ ਆ ਸਾਡੇ ਸਮੇਂ ਦੇ ਵਿੱਚ ਤਕਰੀਬਨ ਕੋਈ ਕੇਸ ਇਸ ਤਰ੍ਹਾਂ ਜਿਹੜਾ ਆਪਦੀ ਮਰਜ਼ੀ ਨਾਲ ਕੋਈ ਥਾਣੇ ਚਲਿਆ ਗਿਆ ਸੀਗਾ ਅਸੀਂ ਕੋਸ਼ਿਸ਼ ਕੀਤੀ ਆ ਇੱਥੇ ਇਸ ਫੈਸਲਾ ਕਰਾਉਣ ਦੀ ਜੇ ਕਿਸੇ ਦੇ ਕੋਈ ਦੁੱਖ ਸੁੱਖ ਹੁੰਦਾ ਸੀ ਇੱਥੇ ਅਸੀਂ ਲੜਾਈ ਝਗੜਾ ਜੇ ਹੁੰਦਾ ਸੀ ਇੱਥੇ ਕੋਸ਼ਿਸ਼ ਕਰਦੇ ਰਹੇ ਹਾਂ ਵੀ ਇੱਥੇ ਅਸੀਂ ਫੈਸਲਾ ਕਰਾਉਂਦੇ ਰਹੇ ਹਾਂ ਤੁਸੀਂ ਮੈਨੂੰ ਸਾਰੀ ਜਾਣਕਾਰੀ ਦਿੱਤੀ ਕਿ ਬੀਬੀ ਸ਼ਿੰਦਰ ਕੌਰ ਜੀ ਦੇ ਕਾਰਜਕਾਲ ਵਿੱਚ ਤੁਸੀਂ ਕਿਹੜੇ ਕਿਹੜੇ ਕੰਮ ਕਰਵਾਏ ਪਰ ਤੁਸੀਂ ਇਹ ਜਾਣਕਾਰੀ ਨਹੀਂ ਦਿੱਤੀ ਕਿ ਤੁਹਾਨੂੰ ਬਾਦਲ ਸਾਹਿਬ ਨੇ 2017 ਦੇ ਵਿੱਚ ਕਿੰਨੀ ਰਕਮ ਦਿੱਤੀ ਅਤੇ ਕਿੰਨੀ ਰਕਮ ਸੀ ਜਿਹੜੀ ਤੁਸੀਂ ਮੌਜੂਦਾ ਪੰਚਾਇਤ ਦੇ ਖਾਤੇ ਵਿੱਚ ਛੱਡੀ ਤਕਰੀਬਨ ਜੀ ਇਹ ਸੀਗੀ ਤਕਰੀਬਨ ਲਗਭਗ 40 ਲੱਖ ਰੁਪਈਆ ਜਿਹੜਾ ਸੀਗਾ ਸਾਨੂੰ ਸਰਕਾਰ ਨੇ ਦਿੱਤਾ ਸੀ ਇਹ ਅਤੇ ਕੁਛ ਜਿਹੜਾ 40 ਲੱਗਿਆ ਸੀਗਾ ਉਹ ਟੈਂਕੀ 'ਤੇ ਲੱਗਿਆ ਸੀਗਾ ਉਹ ਵੱਖਰਾ ਸੀਗਾ ਉਹ 40-42 ਲੱਖ ਉਹ ਤਿਆਰ ਹੋਇਆ ਸੀਗਾ ਜੀ ਤਕਰੀਬਨ ਸਾਰਾ ਉਹਦੇ ਵਿੱਚੋਂ ਜਿਹੜਾ ਸੀਗਾ ਜੀ 1,62,000 ਰੁਪਈਆ ਸੀਗਾ ਜਿਹੜਾ ਅਸੀਂ ਆਉਣ ਵਾਲੀ ਪੰਚਾਇਤ ਨੂੰ ਜਿਹੜਾ ਉਹ ਦਿੱਤਾ ਸੀਗਾ ਜੀ ਤੁਹਾਡੇ ਪਿੰਡ ਵਾਸੀਆਂ ਨਾਲ ਜਦੋਂ ਹੁਣ ਕਿਉਂਕਿ ਕਰੀਬ 1.5-2 ਸਾਲ ਰਹਿ ਗਏ ਸਰਪੰਚੀ ਦੀਆਂ ਚੋਣਾਂ ਨੂੰ ਜਦੋਂ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਕਿ ਕੀ ਤੁਸੀਂ ਸਾਬਕਾ ਪੰਚਾਇਤ ਨੂੰ ਦੁਬਾਰਾ ਮੌਕਾ ਦਿਓਗੇ ਤਾਂ ਉਹਨਾਂ ਨੇ ਕਿਹਾ ਸਾਡੀਆਂ ਅੱਖਾਂ ਜਿਹੜੀਆਂ ਨੇ ਸਾਬਕਾ ਪੰਚਾਇਤ ਦੀ ਦਿੱਲੀ 'ਤੇ ਹੀ ਟਿਕੀਆਂ ਰਹਿੰਦੀਆਂ ਨੇ ਪਰ ਤੁਸੀਂ ਆਪਣੇ ਸ਼ਬਦਾਂ ਦੇ ਵਿੱਚ ਇੱਕ ਗੱਲ ਕਹੀ ਹੈ ਕਿ ਤੁਹਾਨੂੰ ਹਲੇ ਪ੍ਰੋਪਰ ਹੁਣ ਸਾਰਾ ਹੀ ਸਮੇਂ ਯਾਦ ਨਹੀਂ ਹੈਗਾ ਸਮਾਂ ਜ਼ਿਆਦਾ ਹੋ ਗਿਆ ਵੀ ਪੰਚਾਇਤਾਂ ਦੇ ਹੋਰ ਕਿਹੜੇ ਕਿਹੜੇ ਕੰਮ ਨੇ ਪਰ ਜਦੋਂ ਦੁਬਾਰਾ ਸਰਪੰਚੀ ਆਉਣੀ ਹੈ ਜੇਕਰ ਲੋਕਾਂ ਨੂੰ ਤੁਹਾਡੀ ਉਡੀਕ ਹੈ ਤਾਂ ਤੁਸੀਂ ਵੀ ਦੁਬਾਰਾ ਸੋਚੋਗੇ ਕਿ ਪਿੰਡ ਦੀ ਸੇਵਾ ਕੀਤੀ ਜਾਵੇ ਫਿਰ ਤੁਸੀਂ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਮਤਲਬ ਤੁਹਾਡੀ ਨਜ਼ਰ ਦੇ ਵਿੱਚ ਤੁਹਾਡੇ ਪਿੰਡ ਚੰਗਣਾ ਦੇ ਕਿਹੜੇ ਕਿਹੜੇ ਕੰਮ ਨੇ ਹੋਣ ਵਾਲੇ ਜਿਹੜੇ ਤੁਸੀਂ ਲੋਕਾਂ ਨੂੰ ਆਪਣੇ ਉਹ ਗੱਲਾਂ ਦੱਸ ਕੇ ਵੀ ਮੈਂ ਇਹ ਕੰਮ ਕਰਵਾਊਂਗਾ ਫਿਰ ਤੁਸੀਂ ਵੋਟ ਮੰਗਣ ਦੇ ਹੱਕਦਾਰ ਹੋਵੋਗੇ ਮੈਂ ਤਾਂ ਜੀ ਪਹਿਲਾਂ ਤਾਂ ਇਹ ਕਹੂੰਗਾ ਵੀ ਕੋਈ ਸੂਝਵਾਨ ਜੇ ਕਿ ਹੋਰ ਵੀ ਕੋਈ ਕਰਨੀ ਸੇਵਾ ਕਰਨੀ ਚਾਹੁੰਦਾ ਹੋਊਗਾ ਜੇ ਸਾਨੂੰ ਕੋਈ ਚੰਗਾ ਲੱਗੂਗਾ ਅਸੀਂ ਪਾਰਟੀ ਤੋਂ ਉੱਪਰ ਉੱਠ ਕੇ ਜੇ ਕੋਈ ਚੰਗਾ ਸਾਨੂੰ ਕੋਈ ਮਿਲੂਗਾ ਕੰਮ ਕਰਨ ਵਾਲਾ ਬੰਦਾ ਅਸੀਂ ਉਹਦੀ ਸਪੋਰਟ ਕਰਾਂਗੇ ਜੇ ਸਾਨੂੰ ਕਰਨ ਦਾ ਮੌਕਾ ਮਿਲਦਾ ਵਾ ਅਸੀਂ ਸਾਡੀ ਸੋਚ ਇਹ ਆ ਵੀ ਜਿਹੜੀ ਆਪਸੀ ਭਾਈਚਾਰਕ ਸਾਂਝ ਆ ਉਹਨੂੰ ਕਾਇਮ ਰੱਖਿਆ ਜਾਵੇ ਪਹਿਲਾਂ ਤਾਂ ਸਾਰਿਆਂ ਨੂੰ ਜ਼ਰੂਰੀ ਸਾਡੀ ਇਹ ਆ ਜੀ ਆਪਸੀ ਭਾਈਚਾਰਕ ਜਿਹੜੀ ਹੈਗੀ ਆ ਸਾਂਝ ਉਹਨੂੰ ਕਾਇਮ ਰੱਖਿਆ ਜਾਵੇ ਜੋ ਵੀ ਲੋਕਾਂ ਦੇ ਕੰਮ ਜਿਹੜੇ ਹੋਣਗੇ ਜਿਹੜੇ ਜਿਹੜੇ ਜਿਵੇਂ ਵੀ ਹੋਣਗੇ ਉਹ ਜਿਸ ਤਰ੍ਹਾਂ ਕੋਈ ਸਾਨੂੰ ਕੋਈ ਪੈਸਾ ਆਊਗਾ ਪਾਰਟੀ ਨਹੀਂ ਆਊਗਾ ਉਸ ਤਰ੍ਹਾਂ ਉਹ ਕੀਤੇ ਜਾਣਗੇ ਜੀ ਤੁਸੀਂ ਆਪਣੇ ਸ਼ਬਦਾਂ ਦੇ ਵਿੱਚ ਗੱਲ ਕੀਤੀ ਕਿ ਜਿਸ ਤਰ੍ਹਾਂ ਪਿੰਡ ਦੀ ਭਾਈਚਾਰਕ ਸਾਂਝ ਕਾਇਮ ਰਹੇ ਤੁਸੀਂ ਉਸ ਨੂੰ ਮੁੱਖ ਰੱਖਦੇ ਹੋਏ ਸਰਪੰਚ ਦੇ ਦਾਅਵੇਦਾਰ ਨੂੰ ਦੇਖੋਗੇ ਪਰ ਪਿਛਲੇ ਸਮੇਂ ਵੀ ਤੁਸੀਂ ਪਿੰਡ ਦੀ ਭਾਈਚਾਰਕ ਸਾਂਝ ਨੂੰ ਮੁੱਖ ਰੱਖਦੇ ਹੋਏ ਬੀਬੀ ਜੀ ਨੂੰ ਮੌਕਾ ਦਿੱਤਾ ਇੱਥੋਂ ਅਤੇ ਉਹਨਾਂ ਦੇ ਪੁੱਤਰ ਜੀ ਬੈਠੇ ਨੇ ਆਊਟ ਆਫ ਕੰਟਰੀ ਅਤੇ ਦੁਬਾਰਾ ਫਿਰ ਆਪਾਂ ਉਹੀ ਤਜਰਬਾ ਕਰਨ ਲਈ ਇੱਕ ਵਾਰੀ ਫਿਰ ਦੁਬਾਰਾ ਉਹੀ ਸੋਚ ਰਹੇ ਹਾਂ ਸੋਚਣ ਦਾ ਜੀ ਇਸ ਤਰ੍ਹਾਂ ਹੈਗਾ ਵਾ ਇਹ ਤਾਂ ਚਲੋ ਵਿਦੇਸ਼ ਦੇ ਵਿੱਚ ਸੀਗਾ ਇਹ ਲੋਕਾਂ ਨੂੰ ਮਤਲਬ ਬੁੱਧੂ ਬਣਾਉਣ ਵਾਲੀ ਗੱਲ ਸੀਗੀ ਜੀ ਇੱਕ ਇਹ ਲੋਕਾਂ ਨੂੰ ਇਹ ਘਰ ਜਾ ਕੇ ਕਹਿੰਦਾ ਸੀਗਾ ਵੀ ਮੈਂ ਇੱਥੇ ਰਹੂੰਗਾ ਮੈਂ ਇੱਥੇ ਰਹਿ ਕੇ ਕੰਮ ਕਰੂੰਗਾ ਚਲੋ ਵਿਸ਼ਵਾਸ ਇਹ ਬਣ ਗਿਆ ਸੀਗਾ ਵੀ ਚਲੋ ਜੇ ਬਾਹਰੋਂ ਆ ਕੇ ਬੰਦਾ ਉੱਧਰੋਂ ਛੱਡ ਗਿਆ ਕਿ ਇੱਧਰ ਕੰਮ ਕਰਨਾ ਚਾਹੁੰਦਾ ਵਾ ਵੀ ਸਾਨੂੰ ਮੌਕਾ ਦੇਣਾ ਚਾਹੀਦਾ ਵਾ ਅਸੀਂ ਖੁਦ ਇਸ ਚੀਜ਼ ਨੂੰ ਪਹਿਲੇ ਆਧਾਰ 'ਤੇ ਲਿਆ ਸੀਗਾ ਵੀ ਅਸੀਂ ਕੋਈ ਜੇ ਕੋਈ ਖੜ੍ਹਨ ਨੂੰ ਕੋਸ਼ਿਸ਼ ਵੀ ਕਰਦਾ ਸੀ ਉਹਨੂੰ ਵੀ ਕਿਹਾ ਸੀਗਾ ਵੀ ਆਪਾਂ ਇਹਨਾਂ ਨੂੰ ਮੌਕਾ ਦੇਣਾ ਚਾਹੀਦਾ ਵਾ ਆਪਾਂ ਹਲਕਾ ਦਾਖਾ ਨੂੰ ਦੇਖੀਏ ਤਾਂ ਹਲਕਾ ਦਾਖਾ ਦੇ ਵਿੱਚ ਜਿਸ ਪ੍ਰਕਾਰ ਸਰਦਾਰ ਮਨਪ੍ਰੀਤ ਸਿੰਘ ਯਾਲੀ ਜੀ ਦੀ ਪਕੜ ਹੈ ਕੀ ਤੁਹਾਨੂੰ ਲੱਗਦਾ ਆ ਕਿ ਕਰੀਬ 1.5 ਸਾਲ ਬਾਅਦ ਹਲਕਾ ਦਾਖਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਸਪੋਰਟਰ ਔਰ ਕਾਂਗਰਸੀ ਸਪੋਰਟਰ ਉਹ ਸਰਪੰਚੀ ਦੀ ਰੇਸ ਦੇ ਵਿੱਚ ਨਜ਼ਰ ਆਉਣਗੇ ਜ਼ਿਆਦਾਤਰ ਤਾਂ ਹੈਗਾ ਜੀ ਜੋ ਅੱਜ ਜਿਹੜਾ ਜੋ ਪਿਆਰ ਹੈਗਾ ਮਨਪ੍ਰੀਤ ਯਾਲੀ ਸਾਹਿਬ ਜੀ ਦਾ ਜਿਹੜਾ ਲੋਕਾਂ ਦੇ ਵਿੱਚ ਇਹਨਾਂ ਦਾ ਪਿਆਰ ਹੈਗਾ ਵਾ ਅਤੇ ਪਹਿਲ ਦੇ ਆਧਾਰ 'ਤੇ ਸਰਪੰਚ ਖੜ੍ਹਨਗੇ ਜੀ ਇਹਨਾਂ ਦੇ
ਕੀ ਤੁਸੀਂ ਕਦੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਸਰਦਾਰ ਕਮਲ ਨੈਣ ਸਿੰਘ ਕੰਗ ਜੀ ਨੂੰ ਆਪਣੇ ਪਿੰਡ ਦੇ ਕਿਸੇ ਵੀ ਵਿਕਾਸ ਕੰਮ ਦੇ ਸੰਬੰਧ ਵਿੱਚ ਕਿਸੇ ਸਮੱਸਿਆ ਦੇ ਸੰਬੰਧ ਦੇ ਵਿੱਚ ਉਹਨਾਂ ਤੱਕ ਪਹੁੰਚ ਕੀਤੀ ਨਹੀਂ ਜੀ ਪਹੁੰਚ ਨਹੀਂ ਹੈਗੀ ਕੀਤੀ ਹੈਗੀ ਜੀ ਇਸ ਤਰ੍ਹਾਂ ਸੀਗਾ ਵੀ ਜਿਹੜਾ ਸਾਡੇ ਮੈਂਬਰ ਪੰਚਾਇਤ ਮੈਂਬਰ ਸੀਗੇ ਜਿਹੜੇ ਸੀਗੇ ਇਹਨਾਂ ਨੇ ਕੋਸ਼ਿਸ਼ ਕੀਤੀ ਸੀਗੀ ਵੀ ਸਾਡਾ ਜਿਹੜਾ ਆਹ ਸਾਡਾ ਜੋ ਮਸਲਾ ਚੱਲ ਰਿਹਾ ਵਾ ਜਿਹੜਾ ਅੱਜ ਹਾਈ ਕੋਰਟ ਤੱਕ ਪਹੁੰਚ ਗਈ ਗੱਲ ਇਹ ਜੀ ਪੰਚਾਇਤ ਦੀ ਸਾਡੀ ਇਹ ਕੋਸ਼ਿਸ਼ ਕੀਤੀ ਸੀਗੀ ਜਿਹੜੇ ਆਮ ਆਦਮੀ ਦੇ ਜਿਹੜੇ ਹੈਗੇ ਆ ਇਸ ਟਾਈਮ ਸਾਡੇ ਮੁੱਖ ਹੈਗੇ ਸਾਡੇ ਪਿੰਡ ਚੰਗਣਾ ਦੇ ਹੈਗੇ ਆ ਉਹਨਾਂ ਨੇ ਵੀ ਕੋਸ਼ਿਸ਼ ਕੀਤੀ ਆ ਪਰ ਅਸਫਲ ਰਹਿਆ ਜੀ ਉਹ ਕਾਮਯਾਬ ਨਹੀਂ ਹੋ ਸਕੇ ਇਸ ਗੱਲ 'ਚ ਮਨਜੀਤ ਜੀ ਜਦੋਂ ਤੁਹਾਡੇ ਪਿੰਡ ਚੰਗਣਾ ਦੇ ਆਮ ਆਦਮੀ ਪਾਰਟੀ ਦੇ ਸਪੋਰਟਰਾਂ ਦੇ ਨਾਲ ਗੱਲਬਾਤ ਹੋਈ ਤਾਂ ਉਹਨਾਂ ਨੇ ਦੱਸਿਆ ਕਿ ਪਿੰਡ ਚੰਗਣਾ ਤੋਂ ਜਿਹੜੇ ਅਕਾਲੀ ਨੇ ਉਹ ਹੁਣ ਆਮ ਆਦਮੀ ਪਾਰਟੀ ਦੇ ਕੋਲ ਆ ਗਏ ਨੇ ਅਤੇ ਇਹ ਕਿੰਨਾ ਕੁ ਸੱਚ ਹੈ ਇਹ ਜੀ ਇੱਕ ਧੋਖੇ ਨਾਲ ਸਰੋਪੇ ਪਾਏ ਗਏ ਆ ਜੀ ਅਤੇ ਉਹ ਇਹਨਾਂ ਨੂੰ ਕਿਹਾ ਗਿਆ ਸੀਗਾ ਮੈਂਬਰਾਂ ਨੂੰ ਵੀ ਇਹਦੇ ਵਿੱਚ ਸਾਡਾ ਜਿਹੜਾ ਹੈਗਾ ਅਸੀਂ ਬਹਿ ਕੇ ਅਸੀਂ ਫੈਸਲਾ ਕਰਾਵਾਂਗੇ ਵੀ ਤੁਸੀਂ ਸਾਡੇ ਵੱਲੋਂ ਸਰੋਪੇ ਪਾਓ ਇਸ ਕਰਕੇ ਉਹ ਸਰੋਪੇ ਪਾ ਲਏ ਉਹਨਾਂ ਨੇ ਉਸ ਤੋਂ ਬਾਅਦ ਇਹਨਾਂ ਦੀ ਕੋਈ ਬਾਤ ਨਹੀਂ ਪੁੱਛੀ ਗਈ ਜੀ ਆਮ ਪਾਰਟੀ ਵੱਲੋਂ ਸੱਚ ਹੈ ਜੀ ਅਤੇ ਇੱਕ ਗੱਲ ਹੋਰ ਸਾਡੇ ਸਾਹਮਣੇ ਆਈ ਹੈ ਇੱਥੇ ਕੁਛ ਦਿਨ ਪਹਿਲਾਂ ਇੱਕ ਨਿਊਜ਼ ਲੱਗੀ ਸੀ ਜਿਸ ਦੇ ਵਿੱਚ ਦੱਸਿਆ ਗਿਆ ਸੀ ਕਿ ਪਿੰਡ ਚੰਗਣਾ ਦੇ ਵਿੱਚ ਗਲੀਆਂ ਦੇ ਕੰਮਾਂ ਦੇ ਵਿੱਚ ਪੰਚਾਇਤੀ ਮੈਂਬਰਾਂ ਦੇ ਰਾਹੀਂ ਕੁਛ ਛੇੜਛਾੜ ਹੋਈ ਹੈ ਔਰ ਸਟਰੀਟ ਲਾਈਟਾਂ ਜੋ ਪਹੁੰਚੀਆਂ ਹੋਈਆਂ ਸੀ ਉਹ ਪਿੰਡ ਦੇ ਵਿੱਚ ਨਹੀਂ ਪਹੁੰਚੀਆਂ ਉਹ ਨਿਊਜ਼ ਲੱਗਣ ਤੋਂ ਬਾਅਦ ਹੀ ਤੁਹਾਡੇ ਪਿੰਡ ਦੇ ਵਿੱਚ ਸਟਰੀਟ ਲਾਈਟਾਂ ਵੀ ਲੱਗ ਗਈਆਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਪਰ ਉਹ ਲੱਗੀਆਂ ਵੀ ਸਟਰੀਟ ਲਾਈਟਾਂ ਜਿਹੜੇ ਮੈਂਬਰ ਪੰਚਾਇਤ ਨੇ ਉਹਨਾਂ ਦੇ ਘਰ ਦੇ ਆਸ ਪਾਸ ਬਿਲਕੁਲ ਸੱਚ ਹੈ ਜੀ ਇਹ ਜਦੋਂ ਇਹ ਖਬਰ ਫੈਲੀ ਆ ਜੀ ਇਹ ਉਸ ਤੋਂ ਬਾਅਦ ਇਹ ਮੈਂਬਰਾਂ ਨੇ ਕੁਛ ਜਿਹੜੇ ਮੈਂਬਰ ਸੀਗੇ ਮੈਂ ਕਹਿ ਸਕਦਾ ਜਿਹੜੇ ਦੋ ਮੈਂਬਰ ਹੈਗੇ ਅਲੱਗ ਜਿਹੜੇ ਸਰਪੰਚ ਨਾਲ ਸਹਿਮਤ ਸੀਗੇ ਉਹਨਾਂ ਨੇ ਇਹ ਆਪ ਲੱਗ ਕੇ ਨਾਲ ਬਾਅਦ ਦੇ ਵਿੱਚ ਇਹ ਲਾਈਟਾਂ ਆਹ ਥੋੜ੍ਹਾ ਸਮੇਂ ਦੀ ਗੱਲ ਹੀ ਆ ਜੀ ਹਜੇ ਥੋੜ੍ਹਾ ਸਮਾਂ ਪਹਿਲਾਂ ਹੀ ਹਜੇ ਆਪ ਬਾਅਦ 'ਚ ਲਾਈਟਾਂ ਲਾਈਆਂ ਨੇ ਪਹਿਲਾਂ ਕੋਈ ਲਾਈਟ ਲੱਗੀ ਸੀਗੀ ਜੇ ਦੇਖਿਆ ਜਾਵੇ ਉਹ ਵੀ ਇੱਕ ਸਾਈਡ 'ਤੇ ਲਾਤੀਆਂ ਨੇ ਜਿਵੇਂ ਹੁਣ ਸਾਡਾ ਪਾਸਾ ਇੱਧਰਲਾ ਪਾਸਾ ਸਾਰਾ ਤਕਰੀਬਨ ਕੋਈ ਇਹਦੇ ਕੋਈ ਲਾਈਟ ਨਹੀਂ ਹੈਗੀ ਲੱਗੀ ਹੋਈ ਜੀ ਉੱਧਰ ਉੱਧਰ ਆਪਣੇ ਸਾਈਡ 'ਤੇ ਲਾਈਆਂ ਕੁਛ ਲਾਈਟਾਂ ਉਹ ਵੀ ਗਿਣਵੀਆਂ ਥੋੜ੍ਹੀਆਂ ਲਾਈਟਾਂ ਹੋ ਗਈਆਂ ਜੀ ਅਤੇ ਮਨਜੀਤ ਜੀ ਇੱਕ ਗੱਲ ਦਾ ਹੋਰ ਜਵਾਬ ਦਿਓ ਤੁਹਾਡੇ ਪਿੰਡ ਦੇ ਵਿੱਚ ਰੋਡ ਮਿਰਰ ਲੱਗੇ ਹੋਏ ਨੇ ਅਤੇ ਰੋਡ ਮਿਰਰ ਕਿਹਨਾਂ ਨੇ ਲਗਾਏ ਇਹ ਹੈਗਾ ਜੀ ਇਸ ਤਰ੍ਹਾਂ ਜਿਹੜੇ ਹੈਗੇ ਆ NRI ਸਾਡੇ ਹੈਗੇ ਆ ਉਹਨਾਂ ਨੇ ਇਹ ਸੇਵਾ ਕਰਵਾਈ ਹੋਈ ਆ ਜੀ ਇਹ ਤੁਸੀਂ ਪਿੰਡ ਦੇ ਸਾਬਕਾ ਸਰਪੰਚ ਦੇ ਬੇਟੇ ਹੋ ਤੁਹਾਡੇ ਪਿੰਡ ਦੇ ਵਿੱਚ ਹੋਰ ਵੀ ਅਕਾਲੀ ਆਗੂ ਹੋਣਗੇ ਮੌਤਬਰ ਅਤੇ ਆਲਮੋਸਟ ਸਾਰਾ ਜਿਹੜਾ ਪਿੰਡ ਹੈ ਪਿੰਡ ਵਿੱਚੋਂ ਨਿਕਲਦਾ ਤੁਹਾਡੇ ਪਿੰਡ ਦੇ ਰੋਡ ਮਿਰਰ ਟੁੱਟ ਕੇ ਕਿਤੇ ਦੀ ਕਿਤੇ ਪਹੁੰਚ ਗਏ ਨੇ ਔਰ ਆਮ ਆਦਮੀ ਪਾਰਟੀ ਦੇ ਵਰਕਰ ਨੇ ਉਸਨੂੰ ਇੱਕ ਤਰ੍ਹਾਂ ਦਾ ਸਾਂਭ ਕੇ ਰੱਖਿਆ ਕਹਿੰਦੇ ਵੀ ਮੈਡਮ ਅਸੀਂ ਦੇਖ ਰਹੇ ਸੀਗੇ ਵੀ ਕਿਸੇ ਤਰ੍ਹਾਂ ਇਹ ਰੋਡ ਮਿਰਰ ਉੱਥੇ ਵੀ ਜਿਹਦੀ ਪਹਿਲੀ ਜਗ੍ਹਾ ਜੋ ਇਹਨਾਂ ਦੀ ਹੈਗੀ ਉੱਥੇ ਲਗਾਏ ਜਾਣ ਕਿ ਆਪਾਂ NRI ਵੀਰਾਂ ਦੇ ਪੈਸੇ ਵੱਲ ਜਮ੍ਹਾਂ ਹੀ ਨਹੀਂ ਉਹਨਾਂ ਦਾ ਮਤਲਬ ਕੋਈ ਸਿੰਪਥੀ ਸੋਚਦੇ ਵੀ ਉਹ ਆਪਣੀ ਮਿਹਨਤ ਦੀ ਰਕਮ ਨਿਕਾਲ ਕੇ ਇੱਥੇ ਫੰਡ ਦਿੰਦੇ ਨੇ ਤਾਂ ਜੋ ਆਪਾਂ ਪਿੰਡਾਂ ਦੇ ਵਿਕਾਸ ਕੰਮ ਕਰ ਸਕੀਏ ਉਹ ਰੋਡ ਮਿਰਰ ਦੀ ਜਿਹੜੀ ਤੁਹਾਨੂੰ ਪਤਾ ਫੈਸਿਲਿਟੀ ਕਿੰਨੀ ਵਧੀਆ ਇਹਦੇ 'ਚ ਇਹ ਸੀਗਾ ਇਹਦਾ ਜਦੋਂ ਇਹ ਪੰਚਾਇਤ ਬਣੀ ਸੀਗੀ ਉਸ ਸਮੇਂ ਗੱਲਾਂ ਹੋਈਆਂ ਸੀਗੀਆਂ ਜੀ ਅਸੀਂ ਇਹਨਾਂ ਨੂੰ ਹਮਾਇਤ ਦੇਤੀ ਸੀਗੀ ਇਹਨਾਂ ਨੂੰ ਕਿਹਾ ਸੀਗਾ ਤੁਸੀਂ ਜ਼ਿੰਮੇਵਾਰੀ ਨਾਲ ਤੁਸੀਂ ਆਪ ਕੰਮ ਕਰਨਾ ਵੀ ਅਸੀਂ ਵਿੱਚ ਦਖਲ ਨਹੀਂ ਦੇਵਾਂਗੇ ਕੰਮ ਦੇ ਵਿੱਚ ਫਿਰ ਉਹ ਇਹ ਲੱਗਦਾ ਵੀ ਜਾਣ ਕੇ ਦਖਲ ਦਿੱਤਾ ਦਖਲਅੰਦਾਜ਼ੀ ਕੀਤੀ ਆ ਇਹ ਜਿਹੜੀ ਮੌਜੂਦਾ ਪੰਚਾਇਤ ਸੀਗੀ ਜੀ ਉਹਦੀ ਜ਼ਿੰਮੇਵਾਰੀਆਂ ਬਣਦੀਆਂ ਸੀਗੀਆਂ ਕਿ ਸਾਡੇ ਇੱਕ ਵੱਡਾ ਨੁਕਸਾਨ ਹੋਇਆ ਵਾ 7 ਸਾਲ ਦਾ ਬੱਚਾ ਸੀਗਾ ਜਿਹੜਾ ਉਹ ਐਕਸੀਡੈਂਟ ਸਾਡੇ ਪਿੰਡ ਦੇ ਵਿੱਚ ਹੋ ਗਿਆ ਸੀਗਾ ਅਤੇ ਇਹ ਜ਼ਰੂਰੀ ਸੀਗਾ ਜੀ ਇਹ ਜ਼ਰੂਰੀ ਇਹ ਜ਼ਿੰਮੇਵਾਰੀ ਬਣਦੀ ਸੀ ਇਹਨਾਂ ਨੇ ਜਿਹੜਾ ਨਹੀਂ ਕਰ ਸਕੇ ਜੀ ਇਹ ਚਲੋ ਪੰਚਾਇਤ ਨੇ ਤਾਂ ਜ਼ਿੰਮੇਵਾਰੀ ਨਹੀਂ ਨਿਭਾਈ ਅਤੇ ਅਕਾਲੀ ਹੋਣ ਦੇ ਨਾਤੇ ਆਪਾਂ ਮੌਤਬਰ ਸੀਗੇ ਅਤੇ ਤੁਹਾਡੇ ਨਾਲ ਦੇ ਹੋਰ ਅਕਾਲੀ ਵੀ ਤੁਸੀਂ ਵੀ ਨਹੀਂ ਧਿਆਨ ਦਿੱਤਾ ਕਿਉਂਕਿ ਪੈਸਾ ਤਾਂ NRI ਵੀ ਜੇਕਰ ਦੇਖਿਆ ਜਾਵੇ ਤਾਂ ਇੱਥੋਂ ਸਰਦਾਰ ਮਨਪ੍ਰੀਤ ਸਿੰਘ ਆਲੀ ਦੇ ਮੂੰਹ ਨੂੰ ਭੇਜਦੇ ਆ ਨਾ ਉਹਦੇ 'ਚ ਹੈਗਾ ਜੀ ਉਹੀ ਗੱਲ ਹੋ ਜਾਂਦੀ ਆ ਨਾ ਜਿਹੜਾ ਜੇ ਹੁਣ ਇਹ ਉਹ ਕਰ ਰਹੇ ਆ ਜੀ ਬੰਦੇ ਮੈਂਬਰ ਜਿਹੜੇ ਹੈਗੇ ਆ ਉਹ ਵਿੱਚ ਦੇਖ ਰਹੇ ਕਰ ਰਹੇ ਆ ਕਰਦੇ ਆ ਉਹਦਾ ਜਿੰਨੇ ਪਰ ਉਹਦੇ 'ਚ ਅਸੀਂ ਹੁਣ ਆਉਣ ਵਾਲੇ ਸਮੇਂ 'ਚ ਅਸੀਂ ਗੌਰ ਕਰਾਂਗੇ ਜੀ ਤੁਸੀਂ ਮੈਂ ਤੁਹਾਡੀ ਗੱਲ ਦਾ ਮਤਲਬ ਸਮਝ ਰਹੀ ਹਾਂ ਤੁਸੀਂ ਕਹਿੰਦੇ ਵੀ ਅਸੀਂ ਇੰਟਰਫੇਅਰ ਨਹੀਂ ਕਰਨੀ ਪਰ ਤੁਹਾਡੇ ਨਾਲ ਹੀ ਲੱਗਦਾ ਇੱਥੇ ਇੱਕ ਪਿੰਡ ਹੈ ਬਾਣੀਵਾਲ ਜਿੱਥੋਂ ਇਸ ਸਮੇਂ ਅਧਿਕਾਰਿਤ ਸਰਪੰਚ ਲੱਗੇ ਹੋਏ ਨੇ ਜੋ ਉਹ ਨਾ ਤਾਂ ਮੈਂਬਰ ਪੰਚਾਇਤ ਹੈ ਸਿਰਫ ਉਹ ਕਾਂਗਰਸੀ ਆਗੂ ਨੇ ਦੇਖਿਆ ਜਾਵੇ ਤਾਂ ਪਿੰਡ ਚੰਗਣਾ ਦੇ ਵਿੱਚ MLA ਸਰਦਾਰ ਮਨਪ੍ਰੀਤ ਸਿੰਘ ਆਲੀ ਔਰ ਐਕਟਿਵ ਅਕਾਲੀ ਪਰਸਨ ਹੋ ਤੁਸੀਂ ਪਿੰਡ ਵਾਸੀਆਂ ਨੂੰ ਜਿਹੜੀ ਸਮੱਸਿਆ ਆ ਰਹੀ ਹੈ ਵੀ ਇੱਥੋਂ ਕੋਈ ਅਧਿਕਾਰਿਤ ਸਰਪੰਚ ਨਹੀਂ ਹੈਗਾ ਜਿਹਦੇ ਪੇਪਰ ਦੇ ਉੱਤੇ ਸਟੈਂਪ ਲਗਾ ਕੇ ਸਾਈਨ ਕਰ ਸਕੇ ਇਹ ਜ਼ਿੰਮੇਵਾਰੀ ਤਾਂ ਤੁਸੀਂ ਵੀ ਆਪਣੇ MLA ਨੂੰ ਕਹਿ ਕੇ ਲੈ ਸਕਦੇ ਹੋ ਇਹਦਾ ਜੀ ਜਿਹੜੇ ਕੁਛ ਕਾਗਜ਼ੀ ਜਿਹੜੇ ਮਾਲ ਮਹਿਕਮੇ ਦਾ ਸਿਸਟਮ ਹੁੰਦਾ ਜਿਹੜਾ ਹੁੰਦਾ ਇਹਨਾਂ ਦਾ ਉਹਦੇ 'ਚ ਅਸੀਂ ਨਹੀਂ ਦਖਲ ਦੇ ਸਕਦੇ ਹੈਗੇ
जिहड़ा साइनां दा हैगा मसला हैगा वा उह तां इक सिर्फ जिहड़े मौजूदा पंचायत मैंबर हैगे आ उहनां दे विच्चों ही अधिकार च सरपंच चुणिया जाणा हैगा वा। तो जिहड़ी रही गल जी जिहड़ा कोई पिंड दा काम कोई हुंदा वा अज भी जे कोई पिंड दा कोई काम आउंदा जे कोई साडे कोले आउंदा वा असीं हाजिर हां जी हर कुछ जाणे हां असीं नाल। मनजीत सिंह जी जेकर आपां गल करिए आने वाले समय की क्योंकि समा बहुत थोड़ा रह गया पर तुहाडे पिंड नूं देखिए तो हल्का दाखा दे होर पिंडां दे मुकाबले तुहाडा पिंड बहुत पछड़िया पिया ते अपने पिंड नूं विकास संबंधी पहले नंबर ते हल्का दाखा दे विच लेके आने दे लई तुहाडी की सोच है? सोच यही है जी जे साडे जिहड़े लीडर हैगे आ साहब मनप्रीत सिंह आली जी इस तरह के लीडर होन तो असी पछड़ जाइए तो फिर साढ़े वास्ते भी माड़ी गल आ आने वाले समय के बढ़ चढ़ के असी योगदान हिस्सा पावे योगदान पावे हाँ जी कोशिश करा असं मूहे आने अंत दे पिंड चंगणा के संबंध के एम एल ए सरदार मनप्रीत सिंह याली जी तुसी की कहना चाहते हो? मैं तो यही कहूँगा जी जी उन्हों की सोच आ जोड़ा रस्ता अपना रहे आ वधिया सेध नाल जा रहे हैं जी वह तो असी उन्हों का सहयोग देवे तो उन्हों तो असी आने वाले समय के सहयोग लैके असी नगर के जोड़े काम है असं करावे जी। मनजीत जी अंत दे विच एक सवाल मौजूदा सरकार आई है बदलाव के नाम के उत्ते लोगों तो वोटा लिया ने बदलाव के नाम के उत्ते तो दसो कि किन्ना कु पंजाब दे विच बदलाव आया? बदलाव वाली गल ये हैगी है जी जे हुण असी कही जावांगे भी असी आम हाँ असी आम हाँ असी आम हाँ उन्हां नाल लोकां दे मसले हल नहीं होने जी ये गल छड्डनी पऊगी सरकार नूं भी असी आम हाँ जी आम आम तो चलो इंसान हैगा वा जिहड़ी जिम्मेवारी अज पै गई जी उन्हां ते जे अज जाके तुसी देखो अपने दाखा मुलावर दाखा तहसील दे विच जाके देखो तुसी कई इस तरह के जिहड़े हैगे आ जिथे पटवारी ही नहीं गा जी लोग इन्ने परेशान आ जी जाके तुसी मुलापुर तहसील दे विच जाके तुसी पता करो कई जिहड़े हैगे आ हल्के कह सकदा मैं जिहड़े कई पटवारियां विच हुंदे आ उहनां दे विच पटवारी है नहीं गा जी इन्नी परेशानी आ रही है जी बदलाव तो देख ही रहा जी। सिटी लाइव चैनल वालों एक सुनेहा हलका दाखा दे एम एल ए सरदार मनप्रीत सिंह याली जी नूं और मौजूदा सरकार दे हलका इंचार्ज सरदार कमल नैन सिंह कंग जी नूं पिंड चंगणा तुहाडा दोनों का सांझा पिंड है एक दोनों नूं मिलिया पर हलका दाखा दे 113 पिंडां विचों सिर्फ एक पिंड है जिहड़ा पछड़िया इस प्रकार पिया कि इंज लगता है जिवें यह राजस्थान का कोई पछड़िया होया पिंड होवे इत्थों दे जिहड़े वसनीक ने वह बहुत परेशानियां का सामना कर रहे हैं इत्थों की जिहड़ी जनता आ पिंड दे विच जेकर कोई भी सरकारी समान की टुट फुट हो जाती है तो उसकी कोई जिम्मेवारी लैन नूं तैयार नहीं है। तो हलका दाखा दे एम एल ए सरदार मनप्रीत सिंह याली जी पिंड चंगणा वालिया ने तुहानूं दिलों प्यार दिता सो हलका इंचार्ज कमल दैन सिंह कंग जी नूं ना देखते हुए तुसीं इत्थे पिंड चंगणा की सार खुद आके लवो।